नमस्कार, प्रोग्राम खास खबर एक नज़र देख रहे सारे दर्शकों का एक बार फिर तो स्वागत है। अज दिया खास खबरों के उत्ते चर्चा करने लिए मेरे नाल सीनियर पत्रकार दविंदर पाल जी ने, सर थोड़ा स्वागत है। अज की एक मुख खबर जी वक् वक् अखबारों की सुर्खी बनी है, वह है करनाटका संकट। करनाटका संकट जोड़ा है जानदा ना नहीं लै रहा। कल असैम्बली करनाटका असैम्बली हुए हंगामे तो बाद सोमवार जोड़ा है अखीरी समा दिता है बहुमत साबित करन का कुमार स्वामी को। सर, इस खबर तुसी किदा देखते हो और की है करनाटका संकट? देखा जाए तो साढ़े मुल्क नूं आज़ाद होया 72 साल हो गए। इन 72 सालों के समय के साडे मुल्क के अंदर जमहूरीयत मजबूत होनी चाहिए सी, पर जे असी देखा जाए चाहे वह स्टेटा हो चाहे सेंटर लैवल पर हो, जमहूरीयत मजबूत नहीं हो रही। राजनीतिक लोगों के नैतिकता घट रही है। किसी भी तुसी स्टेट च देखोगे आया राम गया राम, यह रूटीन हो गया। इलैक्शन तो पहला दल बदली, इलैक्शन तो बाद दल बदली, एक रूटीन का रोज़ का तमाशा हो गया। असी करनाटका दे विच भी देखा जाए तो इस तरह का तमाशा पिछले 10-12 दिनों तो असी देख रहे हैं। तुहानू दुनिया के होर बहुत घट मुल्कों के इहो जिहे एग्जाम्पल्स मिलणगियां जिथे पार्टी दे मैंबर MLA जां MP छड के दूसरी पार्टी ने ज्वाइन कर गए तो जो उत्थे जाके बेनीफिट लैन, उत्थे जाके मंत्री बन, कोई अहुदे लै सकण। इहो जिहा रुझान तुसी अक्सर साडे मुल्क दे विच ही ज़्यादातर देखदे हो। कारण कि इत्थे सिर्फ तो सिर्फ एक नैतिकता की गिरावट, कुर्सी की भुख राजनीतिक लोगों के जी बढ़ती जा रही है। चाहिदा यह सी भी जमहूरीयत मजबूत होवे, उहदे लई कानून बने, दल बदली कानून बनिया, पर दल बदली कानून जिहड़ा है उन्हें जिहड़े चुने हुए नुमाइंदे उन्होंने कुछ हद तक बंधुआ मजदूर भी बनाया। बाहर तुसीं बाहरले मुल्कां च देखोगे अक्सर MP जां MLA किसी भी इशू ते पार्लीमेंट दे विच विधानसभावां दे अंदर अपनी ही पार्टी के खिलाफ वोट भी पा देते हैं। उत्थे उस गल नूं कोई सीरीयस नहीं लिया जाता, बुरा नहीं मनाया जाता, क्योंकि उस बंदे नूं इन्नी क आज़ादी होंदी है, अटोनमी होंदी है। पर इत्थे उस तरह की आज़ादी नहीं हैगी। फिर खरीदो फरोख्त की आम चर्चा चलती रहती है भी फलां पार्टी ने खरीद लिया, उस पार्टी ने खरीद लिया, उधरों टुट के 10 उधर चले गए। तुहाड़े याद हो 70वें दे विच साडे गुआंढी स्टेट हरियाणे दे विच भजन लाल सारी दी सारी पार्टी नूं डिफाई करके उन्होंने सरकार बना ली सी। इहो इस तरह का तमाशा जिहड़ा असीं करनाटका च देख रहे हैं जिथे कांग्रेस के 13 MLA जनता दल के 3 ते 2 आज़ाद जिहड़े आ उत्थे कुमार स्वामी सरकार के खिलाफ खड़े ने। MLA सुप्रीम कोर्ट भी गए भी साडा इस्तीफा जिहड़ा वह प्रवान किया जाए, पर सुप्रीम कोर्ट ने यह ठीक किया भी वह सारा कुछ स्पीकर ते छड़ता, क्योंकि एक विधानसभा एक संविधानक संस्था है, स्पीकर नूं अपने तौर पर फैसला लैण दा इह अधिकार है भी वह MLA दा इस्तीफा प्रवान करता है जां नहीं करता, की करता है। पर हुण जो असीं ड्रामा पिछले दिनों तो देख रहे हैं, कुमार स्वामी नूं कहा गया भी वह अपना बहुमत साबित करे, बहुमत साबित हुंदा है तां कुर्सी ते बने रह सकदे ने, अदरवाइज उन्हां दी कुर्सी जांदी है। पर एक दिन लंघिया, दो दिन लंघे, हुण गवर्नर वल्लों सोमवार नूं जिहड़ा है वह बहुमत साबित करन दा अल्टीमेटम दिता गया है। उन्होंने चिट्ठी लिखी बहुमत साबित करो। इस इशू ते भी कुमार स्वामी सुप्रीम कोर्ट जा रहे हैं भी मैनू जिहड़ा है ये वकीलों के जिहड़े कानूनी मारां च कह लो दोनों तरह का मत है। वह कुछ कहिंदे ने भी गवर्नर जिहड़ा वह CM दे काम च इस तरह नहीं दखल दे सकता विधानसभा के काम च, कुछ कहिंदे दे सकदा है। पर बिना शक साडे मुल्क दे विच एक तमाशा बणिया हुआ, जमहूरीयत तमाशा बनी हुई है। बहुत वड्डे चोण सुधारां दी लोड़ है। उन्हां चोण सुधारां दे विच सब तो वड्डा यही होना चाहिए भी जिस पार्टी का चोणां तो पहला अलायंस है उही सरकार बनावे, उस तो बाद सरकार जिहड़ी है खरीदो फरोख्त तो जिहड़ी है हाउस ट्रेडिंग जिहनूं असीं कहिंदे आ उह तां ही हो साडे मुल्क दे विच जमहूरीयत तां ही मजबूत होऊ। इत्थे बहुत वड्डे चोण सुधारां दी जिहड़ी है अज बड़ी वड्डी लोड़ है। तुहानूं की लगता है कि किते ना किते कानून भी बनने चाहिए इन्हां मुद्दयां दे उत्ते कि जिहड़ा एक विधायक है वह जे किसी पार्टी वालों लड़दा है तो उस तो बाद जे वह पार्टी नूं छड्दा है तो उहदी जिहड़ी विधायकी आ उह रद्द कर देनी चाहीदी है? बिल्कुल, यह बड़ा वाजिब सवाल है। जिस तरह कांग्रेस के 13 MLA जनता दल के 2 MLA ते आज़ाद तो चलो इंडिपेंडेंट ने गए, जदों ये MLA एक पार्टी की टिकट एक पार्टी के मैंबर होंदे हुए MLA की इलैक्शन लड़े ने तां जदों ये उस पार्टी के विरोध चले जाते हैं तो इन्हां दी मैंबरशिप नहीं रहनी चाहिए। पर हुंदा ये नहीं हुंदा, जे दूसरी पार्टी सरकार बना लैंदी है तो हो सकता है, जिस तरह कि गोवा च देखा ही है
ਗੋਆ ਦੇ ਵਿੱਚ ਕਾਂਗਰਸ ਦੇ 10 ਦੇ 10 MLA ਰੂਲਿੰਗ ਪਾਰਟੀ ਚਲੇ ਗਏ ਤੇ MLA ਜਾਂਦਾ ਹੀ ਉਹਨਾਂ ਨੂੰ ਜਿਹੜਾ ਉਹ ਮਿਨਿਸਟਰ ਬਣਾ ਦਿੱਤਾ ਗਿਆ। ਪਰ ਚਾਹੀਦਾ ਇਹ ਸੀ ਵੀ ਉਹਨਾਂ MLAਆਂ ਦੀ ਮੈਂਬਰਸ਼ਿਪ ਰੱਦ ਹੋਵੇ, ਨਵੇਂ ਸਿਰ ਤੋਂ ਲੋਕਾਂ 'ਚ ਜਾਣ, ਲੋਕ ਕਚਹਿਰੀ 'ਚ ਜਾਣ, ਜਿੱਤ ਕੇ ਆਉਣ, ਜੋ ਲੋਕ ਫਤਵਾ ਦੇਣਗੇ ਉਹਦੇ ਮੁਤਾਬਕ ਹੋਵੇ। ਓਕੇ, ਇਹ ਸੀ ਕਰਨਾਟਕ ਸਰਕਾਰ ਦਾ ਮੁੱਦਾ। ਅਤੇ ਦੂਸਰੀ ਗੱਲ, ਕਾਂਗਰਸ ਦੀਆਂ ਜਿਹੜੀਆਂ ਸਿਆਸੀ ਚੁਣੌਤੀਆਂ ਨੇ ਉਹ ਵੱਧਦੀਆਂ ਜਾ ਰਹੀਆਂ ਨੇ। ਕੱਲ੍ਹ ਸੋਨਭਦਰ ਦੇ ਉੱਤੇ ਪ੍ਰਿਯੰਕਾ ਦਾ ਜਿਹੜਾ ਮਾਮਲਾ ਸੀਗਾ ਉਹ ਬਹੁਤ ਗੰਭੀਰ ਹੋ ਗਿਆ, ਜਾਂ ਕਹਿ ਲਓ ਕਿ ਕਾਂਗਰਸ ਦੀ ਜਿਹੜੀ ਰਾਜਨੀਤੀ ਹੈ ਸੋਨਭਦਰ ਦੇ ਵਿੱਚ ਬਹੁਤ ਤੇਜ਼ੀ ਨਾਲ ਰਫ਼ਤਾਰ ਫੜ ਰਹੀ ਹੈ। ਇਸ ਸੋਨਭਦਰ ਮਾਮਲੇ ਨੂੰ ਤੁਸੀਂ ਕਿੱਦਾਂ ਦੇਖਦੇ ਹੋ ਅਤੇ ਕੀ ਇਹ ਸੋਨਭਦਰ ਮਾਮਲਾ? ਇਸ ਮੁੱਦੇ ਦੇ ਜਿਹੜੇ ਹੈ ਦੋ ਪਹਿਲੂ ਨੇ। ਇੱਕ ਤਾਂ ਤੁਸੀਂ ਇਹ ਕਹਿ ਲਓ ਵੀ ਪ੍ਰਿਯੰਕਾ ਗਾਂਧੀ ਦਾ UP 'ਚ ਜਾਣਾ, ਇਸ ਇਸ਼ੂ 'ਤੇ ਧਰਨਾ ਦੇਣਾ ਜਾਂ ਵਿਕਟਮ ਫੈਮਿਲੀਜ਼ ਨੂੰ ਮਿਲਣਾ, ਇਹਨੂੰ ਰਾਜਨੀਤਿਕ ਰੰਗ ਦੇ ਸਕਦੇ ਹਾਂ ਅਸੀਂ, ਕਿਉਂਕਿ ਕਾਂਗਰਸ ਦਾ ਜੋ ਨੈਸ਼ਨਲ ਲੈਵਲ 'ਤੇ ਜਾਂ ਸਟੇਟਾਂ ਦੇ ਵਿੱਚ ਜੋ ਹਾਲ ਹੈ ਉਹ ਸਭ ਦੇ ਸਾਹਮਣੇ ਹੈ, ਉਹ ਕੋਈ ਲੁਕੀ ਛਿਪੀ ਗੱਲ ਨਹੀਂ। ਰਾਹੁਲ ਗਾਂਧੀ ਪ੍ਰੈਜ਼ੀਡੈਂਟਸ਼ਿਪ ਤੋਂ ਅਸਤੀਫਾ ਦੇ ਚੁੱਕੇ ਨੇ, ਪ੍ਰਧਾਨਗੀ ਤੋਂ ਇਸ ਵੇਲੇ ਉਹਨਾਂ ਨੂੰ ਪ੍ਰਧਾਨ ਨਹੀਂ ਸੋਝ ਰਿਹਾ ਵੀ ਕਿਹਨੂੰ ਬਣਾਈਏ ਕਿਹਨੂੰ ਨਾ ਬਣਾਈਏ। ਤਾਂ ਪਾਰਟੀ ਦੇ ਵਿੱਚ ਜਾਨ ਪਾਉਣ ਲਈ ਕੋਈ ਨਾ ਕੋਈ ਇਹੋ ਜਿਹਾ ਐਕਸ਼ਨ ਜਿਹੜਾ ਉਹ ਪਾਰਟੀ ਲੀਡਰ ਕਰਦੇ ਰਹਿੰਦੇ ਨੇ, ਹਰੇਕ ਪਾਰਟੀਆਂ 'ਚ ਇਹ ਹੁੰਦਾ ਹੈਗਾ। ਪਰ ਸਭ ਤੋਂ ਵੱਡੀ ਜਿਹੜੀ ਸਮੱਸਿਆ ਇਸ ਵੇਲੇ ਕਾਨੂੰਨ ਵਿਵਸਥਾ ਦੀ ਹੈ, ਲਾਅ ਐਂਡ ਆਰਡਰ ਦੀ ਹੈ। UP ਦੇ ਵਿੱਚ ਇਹ ਇਕੱਲੀ ਘਟਨਾ ਨਹੀਂ, ਬਹੁਤ ਸਾਰੀਆਂ ਘਟਨਾਵਾਂ ਨੇ, ਉੱਥੇ ਦੰਗਿਆਂ ਦੀਆਂ ਵੀ ਖਬਰਾਂ ਜਿਹੜੀਆਂ ਉਹ ਅਕਸਰ ਰਿਪੋਰਟ ਹੁੰਦੀਆਂ ਰਹਿੰਦੀਆਂ ਨੇਗੀਆਂ। ਵੱਡਾ ਮੁੱਦਾ ਹੈਗਾ ਵੀ ਜਿਹੜੀ ਪੁਲਿਸ ਹੈ ਸਾਡੀ, ਪੁਲਿਸ ਨੂੰ ਕਿਸੇ ਵੀ ਸਟੇਟ ਦੇ ਵਿੱਚ ਅਸੀਂ ਲੈ ਲਈਏ, ਸਾਡੀ ਜਿਹੜੀਆਂ ਰੂਲਿੰਗ ਪਾਰਟੀਜ਼ ਨੇ ਉਹ ਪੁਲਿਸ ਨੂੰ ਖੁਦਮੁਖਤਿਆਰੀ ਦੇਣ ਦੀ ਬਜਾਏ ਉਹਨਾਂ ਨੂੰ ਕਾਨੂੰਨ ਦੇ ਮੁਤਾਬਕ ਕੰਮ ਕਰਨ ਦੇਣ ਦੀ, ਖੁੱਲ੍ਹ ਦੇਣ ਦੀ ਥਾਂ 'ਤੇ ਇੱਕ ਪੁਲਿਸ ਸਟੇਟ ਵੱਲ ਨੂੰ ਵੱਧ ਰਹੀ ਹੈ। ਹਰ ਜਗ੍ਹਾ ਪੋਲੀਟੀਕਲ ਇੰਟਰਫੇਰੈਂਸ ਜ਼ਿਆਦਾ ਹੈ, SHO ਤੋਂ ਲੈ ਕੇ, ਈਵਨ ਕਿ ਇਹ ਕਹਿ ਲਓ ਵੀ ਮੁਨਸ਼ੀ ਤੋਂ ਲੈ ਕੇ SSP ਤਾਂ ਛੱਡੋ, ਉੱਪਰ ਤੱਕ ਦੀਆਂ ਜਿਹੜੀਆਂ ਪੋਸਟਿੰਗ ਨੇ ਉਹ ਪੋਲੀਟੀਕਲ ਬੰਦਿਆਂ ਦੀਆਂ ਰਿਕਮੈਂਡੇਸ਼ਨ 'ਤੇ ਹੁੰਦੀਆਂ ਨੇ। ਜਦੋਂ ਪੁਲਿਸ ਆਫਿਸਰ ਰਾਜਨੀਤਿਕ ਬੰਦਿਆਂ ਦੀ ਸ਼ਰਨ ਦੇ ਵਿੱਚ ਜਾਣਗੇ, ਉਹਨਾਂ ਤੋਂ ਪੋਸਟਿੰਗ ਲੈਣਗੇ, ਤਾਂ ਇਹ ਜ਼ਾਹਿਰ ਹੈ ਗੱਲ, ਇਹ ਓਬਵੀਅਸ ਜੀ ਹੈ ਵੀ ਉਹਨਾਂ ਦੇ ਮੁਤਾਬਕ ਹੀ ਕੰਮ ਹੋਊਗਾ। ਜਿਹੜੀ ਸੋਨਭਦਰ ਦੇ ਵਿੱਚ ਘਟਨਾ ਹੋਈ ਹੈ, 10 ਬੰਦਿਆਂ ਦੀ ਮੌਤ ਹੋ ਜਾਣੀ, 28 ਬੰਦੇ ਜ਼ਖਮੀ ਹੋ ਜਾਣੇ, ਇਹ ਕੋਈ ਛੋਟੀ ਘਟਨਾ ਨਹੀਂ ਹੈਗੀ, ਮਾਮੂਲੀ ਘਟਨਾ ਨਹੀਂ ਹੈਗੀ। ਸਟੇਟ ਗੌਰਮੈਂਟ ਲਈ ਕਾਨੂੰਨ ਵਿਵਸਥਾ ਦੇ ਮੁੱਦੇ ਤੋਂ ਇਹ ਬਹੁਤ ਵੱਡੀ ਚੈਲੇਂਜ ਹੈ, ਬਹੁਤ ਵੱਡਾ ਧੱਬਾ ਹੈ। ਇਹੋ ਜਿਹੀਆਂ ਘਟਨਾਵਾਂ ਕਿਉਂ ਹੁੰਦੀਆਂ ਨੇ, ਇਹੋ ਜਿਹੀਆਂ ਘਟਨਾਵਾਂ ਨੂੰ ਰੋਕਣ ਲਈ ਸਟੇਟ ਗੌਰਮੈਂਟਾਂ ਕੀ ਕਰਦੀਆਂ ਨੇ? ਅਕਸਰ ਕੀ ਹੁੰਦਾ, ਜਦੋਂ ਇਹੋ ਜਿਹੀ ਘਟਨਾ ਹੁੰਦੀ ਹੈ, ਕੋਈ ਕਮਿਸ਼ਨ ਬਣ ਜਾਂਦਾ, ਕੋਈ ਇਨਕੁਆਇਰੀ ਆਰਡਰ ਹੋ ਜਾਂਦਾ, 4 ਬੰਦੇ ਸਸਪੈਂਡ ਹੋ ਜਾਂਦੇ ਨੇ, ਹੁੰਦਾ ਕੀ ਹੈ, ਕਿਸੇ ਨੂੰ ਸਜ਼ਾ ਨਹੀਂ ਹੁੰਦੀ। ਕਿੰਨੇ ਥਾਈਂ ਦੰਗੇ ਹੁੰਦੇ ਨੇ, ਦੰਗਿਆਂ ਦੇ ਵਿੱਚ ਕੀ ਹੁੰਦਾ, ਉਦੋਂ ਬਾਅਦ ਪੁਲਿਸ ਕਰਦੀ ਕੀ ਹੈ, ਸਹੀ ਤਰੀਕੇ ਨਾਲ ਚਲਾਨ ਨਹੀਂ ਪੇਸ਼ ਕੀਤੇ ਜਾਂਦੇ, ਸਹੀ ਤਰੀਕੇ ਨਾਲ ਗਵਾਹ ਨਹੀਂ ਭੁਗਤਾਏ ਜਾਂਦੇ, ਸਹੀ ਤਰੀਕੇ ਨਾਲ ਕੇਸ ਲੜੇ ਨਹੀਂ ਜਾਂਦੇ। ਜੇ ਕੋਈ ਵੀ ਮੁਲਕ, ਕੋਈ ਵੀ ਰਾਜ ਉਦੋਂ ਤੱਕ ਖੁਸ਼ਹਾਲ ਨਹੀਂ ਹੋ ਸਕਦਾ ਜਿੰਨਾ ਚਿਰ ਕਾਨੂੰਨ ਦਾ ਰਾਜ ਸਥਾਪਿਤ ਨਹੀਂ ਹੋ ਸਕਦਾ। ਜੇ ਕਾਨੂੰਨ ਦਾ ਰਾਜ ਸਥਾਪਿਤ ਨਹੀਂ ਹੋਊ ਤਾਂ ਅਸੀਂ ਉਹਨੂੰ ਜੰਗਲ ਰਾਜ ਕਹਿੰਦੇ ਹਾਂ। ਅਸੀਂ ਜੰਗਲ ਰਾਜ ਜੇ ਬਣਾਵਾਂਗੇ ਤਾਂ ਉਹ ਲੋਕਾਂ ਲਈ ਖੁਸ਼ਹਾਲੀ ਦਾ ਸਮਾਂ ਨਹੀਂ ਆਊਗਾ, ਖੁਸ਼ਹਾਲੀ ਦੇ ਦਿਨ ਨਹੀਂ ਆਉਣਗੇ। ਦਵਿੰਦਰ ਜੀ, ਤੁਸੀਂ ਜੰਗਲ ਰਾਜ ਦੀ ਗੱਲ ਕੀਤੀ ਹੈ ਅਤੇ ਅਗਲੀ ਖਬਰ ਜਿਹੜੀ ਹੈ ਉਹ ਬਿਹਾਰ ਦੇ ਸਨਾਵਰ ਜ਼ਿਲ੍ਹੇ ਤੋਂ ਹੈ, ਜਿੱਥੇ 3 ਬੰਦਿਆਂ ਨੂੰ ਭੀੜ ਨੇ ਕੁੱਟ ਕੁੱਟ ਕੇ ਮਾਰ ਦਿੱਤਾ, ਸਿਰਫ ਇਸ ਕਰਕੇ ਕਿ ਉਹਨਾਂ ਦੇ ਉੱਤੇ ਇਲਜ਼ਾਮ ਸੀ ਕਿ ਉਹਨਾਂ ਨੇ ਕੋਈ ਮੱਝ ਚੋਰੀ ਕੀਤੀ ਹੈ। ਇਹ ਮੌਬ ਲਿੰਚਿੰਗ ਦਾ ਮਾਮਲਾ ਅੱਗੇ ਵੀ ਸਾਡੇ ਦੇਸ਼ ਦੇ ਵਿੱਚ ਬਹੁਤ ਭੜਕਿਆ ਹੈ ਅਤੇ ਹੁਣ ਇਹ ਘਟਨਾ, ਇਹ ਕੋਈ ਤਾਜ਼ੀ ਘਟਨਾ ਨਹੀਂ। ਹਿੰਦੁਸਤਾਨ ਦੇ ਵਿੱਚ ਅਸੀਂ ਦੇਖਿਆ ਜਾਵੇ, ਜਦੋਂ ਤੋਂ 2014 ਤੋਂ ਬਾਅਦ ਤਕਰੀਬਨ ਬਹੁਗਿਣਤੀ ਸਟੇਟਸ ਦੇ ਵਿੱਚ ਇਹੋ ਜਿਹੀਆਂ ਘਟਨਾਵਾਂ ਹੋਈਆਂ, ਰਾਜਸਥਾਨ ਦੇ ਵਿੱਚ ਇਹੋ ਜਿਹੀਆਂ ਬਹੁਤ ਸਾਰੀਆਂ ਘਟਨਾਵਾਂ ਹੋਈਆਂ, ਮੱਧ ਪ੍ਰਦੇਸ਼ ਦੇ ਵਿੱਚ ਇਹੋ ਜਿਹੀਆਂ ਬਹੁਤ ਸਾਰੀਆਂ ਘਟਨਾਵਾਂ ਹੋਈਆਂ, ਛੱਤੀਸਗੜ੍ਹ, ਝਾਰਖੰਡ, UP, ਬਿਹਾਰ, ਹਰਿਆਣਾ, ਬਹੁਤ ਸਾਰੀਆਂ ਘਟਨਾਵਾਂ ਹੋਈਆਂ ਨੇ ਜਿਹੜੀਆਂ ਕਿ ਬਹੁਤ ਮੰਦਭਾਗੀਆਂ ਨੇਗੀਆਂ। ਸਿਰਫ ਅਤੇ ਸਿਰਫ ਇੱਕ ਪਸ਼ੂ ਚੋਰੀ ਕਰਨ ਜਾਂ ਪਸ਼ੂ ਵੇਚਣ ਜਾਂ ਉਹਦੀ ਚਰਬੀ ਦਾ ਦੋਸ਼ ਲਾ ਕੇ ਬੰਦਿਆਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ, ਇਹਦੇ ਪਿਛਲੀ ਰਾਜਨੀਤੀ ਕੀ ਹੈ ਉਹ ਸਭ ਦੇ ਸਾਹਮਣੇ ਹੈ। ਸਿਰਫ ਅਤੇ ਸਿਰਫ ਵੋਟਾਂ ਨੂੰ ਪੋਲਰਾਈਜੇਸ਼ਨ ਕਰਨ ਦੇ ਲਈ, ਇੱਕ ਖਾਸ ਫਿਰਕੇ ਨੂੰ ਟਾਰਗੇਟ ਕਰਨ ਦੇ ਲਈ ਇਹ ਇਸ ਤਰ੍ਹਾਂ ਦਾ ਘਟਨਾਕ੍ਰਮ ਚੱਲ ਰਿਹਾ ਹੈ। ਈਵਨ ਕਿ ਸਾਡੇ ਮੁਲਕ ਦੇ ਪ੍ਰਧਾਨ ਮੰਤਰੀ ਨੂੰ ਵੀ ਜਦੋਂ ਮੁਲਕ ਦੇ ਵਿੱਚ ਬਹੁਤ ਜ਼ਿਆਦਾ ਰੌਲਾ ਪਿਆ, ਇੱਕ ਦੋ ਵਾਰੀ ਉਹਨਾਂ ਨੂੰ ਵੀ ਇਸ ਇਸ਼ੂ 'ਤੇ ਬੋਲਣਾ ਪਿਆ ਵੀ ਇਹ ਟੋਲਰੇਟ ਨਹੀਂ ਕੀਤੀ ਜਾਊਗੀ। ਪਰ ਚਾਹੇ ਕੋਈ ਸਟੇਟ ਗੌਰਮੈਂਟ ਹੈ, ਚਾਹੇ ਇਹ ਸੈਂਟਰ ਗੌਰਮੈਂਟ ਹੈ, ਉਹਨਾਂ ਨੂੰ ਸਖ਼ਤ ਤੋਂ ਸਖ਼ਤ ਹਦਾਇਤਾਂ ਹੀ ਨਹੀਂ ਦੇਣੀਆਂ ਚਾਹੀਦੀਆਂ, ਅਤੇ ਲਈ ਜਵਾਨੀ ਕਲਾਮੀ ਨਹੀਂ ਕਰਨਾ ਚਾਹੀਦਾ। ਪ੍ਰੈਕਟੀਕਲੀ ਇਹੋ ਜਿਹੀਆਂ ਘਟਨਾਵਾਂ ਦੇ ਵਿੱਚ ਸ਼ਾਮਲ ਬੰਦਿਆਂ ਦੇ ਖਿਲਾਫ਼ ਸਖ਼ਤ ਕਾਰਵਾਈ, ਸਖ਼ਤ ਸਜ਼ਾਵਾਂ ਦੇਣ ਲਈ ਕੋਈ ਨਾ ਕੋਈ ਉਸਾਰੂ ਕਦਮ ਚੱਕਣੇ ਚਾਹੀਦੇ, ਉਹੋ ਜਿਹਾ ਪ੍ਰੈਕਟੀਕਲ ਦਿਸਣਾ ਚਾਹੀਦਾ ਹੈਗਾ। ਇਹ ਤਾਂ ਹੀ ਘਟਨਾਵਾਂ ਰੁਕਣਗੀਆਂ, ਇਹ ਸਾਡੇ ਸਮਾਜ ਲਈ ਬਹੁਤ ਵੱਡਾ ਧੱਬਾ ਨੇ ਅਤੇ ਬਹੁਤ ਵੱਡਾ ਚੈਲੇਂਜ ਬਣਦੀਆਂ ਜਾ ਰਹੀਆਂ ਨੇ।
ਜੇ ਪੰਜਾਬ ਵੱਲ ਰੁੱਖ ਕਰੀਏ ਤਾਂ ਪੰਜਾਬ ਦੀ ਜਿਹੜੀ ਸਿਆਸਤ ਹੈ ਉਹ ਕਿਤੇ ਨਾ ਕਿਤੇ ਨਸ਼ੇ ਨੂੰ ਲੈ ਕੇ ਹਰ ਵਾਰ ਹੁੰਦੀ ਹੈ, ਪਰ ਨਸ਼ਾ ਜਿਹੜਾ ਹੈ ਪੰਜਾਬ 'ਚੋਂ ਮੁੱਕਣ ਦਾ ਨਾਮ ਨਹੀਂ ਲੈ ਰਿਹਾ। ਪਿਛਲੇ ਦਿਨ ਅਸੀਂ ਦੇਖਿਆ ਕਿ ਬਾਰਡਰ ਤੋਂ 135 ਕੁਇੰਟਲ ਜਿਹੜੀ ਹੈ ਅਫੀਮ ਫੜੀ ਗਈ, ਉਸ ਤੋਂ ਬਾਅਦ ਬਹੁਤ ਸਾਰੇ ਹੋਰ ਜਿਹੜੇ ਹੈ ਗੋਲੀਆਂ ਫੜੀਆਂ ਗਈਆਂ ਬਠਿੰਡਾ ਤੋਂ ਜਿਹੜੀਆਂ ਸੀਗੀਆਂ। ਅਤੇ ਤੁਸੀਂ ਦੇਖੋ ਕਿ ਹਰਪ੍ਰੀਤ ਸਿੰਘ ਸਿੱਧੂ ਜਿਹੜਾ ਹੈ ਨੂੰ ਦੁਬਾਰਾ ਲਿਆਂਦਾ ਗਿਆ, ਉਹਨੂੰ STI ਦਾ ਜਿਹੜਾ ਸਪੈਸ਼ਲ ਟਾਸਕ ਫੋਰਸ ਹੈ ਉਹਦਾ ਮੁਖੀ ਵੀ ਬਣਾਇਆ ਗਿਆ। ਇਸ ਪੂਰੇ ਮੁੱਦੇ ਨੂੰ ਤੁਸੀਂ ਕਿੱਦਾਂ ਦੇਖਦੇ ਹੋ? ਤੁਸੀਂ ਥੋੜ੍ਹਾ ਜਿਹਾ ਪਿਛੋਕੜ 'ਚ ਜਾਓ, ਜਦੋਂ 2014 ਦੀ ਪਾਰਲੀਮੈਂਟ ਇਲੈਕਸ਼ਨ ਸੀ ਤਾਂ ਪੰਜਾਬ ਦੇ ਵਿੱਚ ਜਿਹੜਾ ਡਰੱਗਸ ਦਾ ਇਸ਼ੂ ਬਹੁਤ ਜ਼ਿਆਦਾ ਵੱਡੀ ਪੱਧਰ 'ਤੇ ਹਾਈਲਾਈਟ ਹੋਇਆ ਸੀ। ਉਸ ਵੇਲੇ ਦੀ ਜਿਹੜੀ ਅਕਾਲੀ BJP ਗੌਰਮੈਂਟ ਸੀ ਵਾਕਈ ਉਹ ਇਸ ਗੱਲ 'ਤੇ ਅਲਰਟ ਹੋਈ, ਉਹਨਾਂ ਨੂੰ ਲੱਗਿਆ ਵੀ ਇਹ ਵੱਡਾ ਇਸ਼ੂ ਹੈ, ਇਹ ਸਾਡੀ ਹਾਰ ਦਾ ਇੱਕ ਕਾਰਨ ਹੈ। ਕੁਛ ਥੋੜ੍ਹਾ ਜਿਹਾ ਟਾਈਮ ਉਹਨਾਂ ਨੇ ਸੀਰੀਅਸਨੈਸ ਦਿਖਾਈ, ਬੰਦੇ ਫੜੇ, ਬੰਦੇ ਫੜ ਫੁੜ ਕੇ ਅੰਦਰ ਵੀ ਦਿੱਤੇ, ਪਰ ਲੈ ਦੇ ਕੇ ਪਰਨਾਲਾ ਉੱਥੇ ਦਾ ਉੱਥੇ। ਉਸ ਤੋਂ ਬਾਅਦ ਇਲੈਕਸ਼ਨ ਦਾ ਮਾਹੌਲ ਜਿਵੇਂ ਹੀ ਗਰਮ ਹੋਇਆ, ਸਾਡੇ ਚੀਫ ਮਿਨਿਸਟਰ ਕੈਪਟਨ ਅਮਰਿੰਦਰ ਸਿੰਘ ਨੇ ਇਲੈਕਸ਼ਨਾਂ ਤੋਂ ਪਹਿਲਾਂ ਬਠਿੰਡੇ ਜਾ ਕੇ ਸਹੁੰ ਖਾਧੀ ਵੀ ਜੇ ਮੇਰੀ ਸਰਕਾਰ ਬਣਦੀ ਹੈ 4 ਹਫ਼ਤਿਆਂ ਦੇ ਵਿੱਚ ਨਸ਼ਿਆਂ ਦਾ ਲੱਕ ਤੋੜ ਕੇ ਰੱਖ ਦੂੰਗਾ, ਇਹਨਾਂ ਨੂੰ ਫਰਕ ਪਊਗਾ। ਗੌਰਮੈਂਟ ਨੇ, ਚੀਫ ਮਿਨਿਸਟਰ ਨੇ ਆਪਣੀ ਇਹ ਸਹੁੰ ਪੁਗਾਉਣ ਲਈ ਗੌਰਮੈਂਟ ਦੇ ਗਠਨ ਤੋਂ ਬਾਅਦ ਸਭ ਤੋਂ ਪਹਿਲਾਂ ਸਪੈਸ਼ਲ ਟਾਸਕ ਫੋਰਸ ਦਾ ਗਠਨ ਕੀਤਾ, ਉਹਦਾ ਚੀਫ ਲਾਇਆ ਗਿਆ। ਸਭ ਤੋਂ ਪਹਿਲਾਂ ਚੀਫ ਸੀ ਹਰਪ੍ਰੀਤ ਸਿੰਘ ਸਿੱਧੂ। ਹਰਪ੍ਰੀਤ ਸਿੰਘ ਸਿੱਧੂ ਨੂੰ ਚੀਫ ਲਾਉਣ ਤੋਂ ਬਾਅਦ ਕਾਫੀ ਅੱਛੇ ਜਿਹੜੇ ਰਿਜ਼ਲਟ ਆਉਣੇ ਸ਼ੁਰੂ ਹੋਏ, ਕਿਉਂਕਿ ਬਿਊਰੋਕ੍ਰੇਸੀ ਦੇ ਵਿੱਚ ਅਤੇ ਰਾਜਨੀਤਿਕ ਬੰਦਿਆਂ ਵਿੱਚ ਅਕਸਰ ਚਰਚਾ ਹੈ ਵੀ ਹਰਪ੍ਰੀਤ ਸਿੱਧੂ ਅਪਰਾਈਟ ਅਫਸਰ ਹੈ, ਕਾਨੂੰਨ ਮੁਤਾਬਕ ਕੰਮ ਕਰਨ ਵਾਲਾ ਬੰਦਾ ਹੈ। ਉਹਦੇ 'ਚ ਤੁਸੀਂ ਦੇਖਿਆ ਹੋ ਵੀ STF ਦੇ ਗਠਨ ਤੋਂ ਕੁਛ ਮਹੀਨਿਆਂ ਬਾਅਦ ਇੱਕ ਪੁਲਿਸ ਇੰਸਪੈਕਟਰ ਇੱਥੇ ਜਲੰਧਰ 'ਚ ਵੀ ਪੋਸਟਿੰਗ ਰਹੀ, ਉਹਦੀ ਇੰਦਰਜੀਤ ਸਿੰਘ ਦੀ ਅਰੈਸਟ ਦੇ ਨਾਲ ਇੱਕ ਸਾਬਕਾ SSP ਜਿਹੜਾ ਉਹ ਪੈਟਰਨਾਈਜ਼ ਕਰਦਾ ਸੀ ਉਹ ਹਾਈਲਾਈਟ ਹੋਇਆ। ਉਹਦੇ ਨਾਲ DGP ਰੈਂਕ ਦੇ ਅਫਸਰਾਂ ਤੱਕ ਵੀ ਗੱਲ ਪਹੁੰਚੀ, ਮਸਲਾ ਹਾਈਕੋਰਟ ਤੱਕ ਗਿਆ, ਹਾਈਕੋਰਟ ਤੋਂ ਬਾਅਦ ਉਹ ਉੱਥੇ ਠੱਪ ਹੋ ਗਏ। ਇਹ ਬਹੁਤ ਸੀਰੀਅਸ ਇਸ਼ੂ ਹੈ। ਉਸ ਤੋਂ ਬਾਅਦ ਗੌਰਮੈਂਟ ਨੇ ਜਦੋਂ ਕਨਫਰੰਟਰੇਸ਼ਨ ਪੁਲਿਸ ਅਫਸਰਾਂ ਦੇ ਵਿੱਚ ਜ਼ਿਆਦਾ ਵੱਧ ਗਈ ਤਾਂ ਇਸ ਮੁੱਦੇ ਨੂੰ ਹੱਲ ਕਰਨ ਦੀ ਬਜਾਏ ਡਰੱਗਸ ਦੇ ਨੂੰ ਹਰਪ੍ਰੀਤ ਸਿੱਧੂ ਨੂੰ ਮੱਖਣ 'ਚੋਂ ਵਾਲ ਵਾਂਗ ਕੱਢ ਕੇ ਪਾਸੇ ਕਰਤਾ, ਉੱਥੇ ਮੁਹੰਮਦ ਮੁਸਤਫਾ ਨੂੰ ਲਾ ਦਿੱਤਾ ਗਿਆ। ਇੱਥੇ STF 'ਤੇ ਰਾਜਨੀਤੀ ਚੱਲਦੀ ਰਹੀ, ਲੋਕਾਂ ਨਾਲ ਕੀ ਹੁੰਦਾ, ਲੋਕਾਂ ਦੇ ਪੁੱਤ ਨਸ਼ਿਆਂ 'ਚ ਕਿਵੇਂ ਮਰਦੇ ਨੇ, ਮਾਵਾਂ ਦੀਆਂ ਗੋਦ ਸੁਣੀ ਹੋ ਰਹੀਆਂ, ਵਿਧਵਾਵਾਂ ਹੋ ਰਹੀਆਂ ਨੇ ਜਵਾਨ ਔਰਤਾਂ, ਉੱਧਰ ਕੋਈ ਧਿਆਨ ਨਹੀਂ। ਉਸ ਤੋਂ ਬਾਅਦ ਦੌਰ ਚੱਲਿਆ, ਮਿਸਿਜ ਗੁਰਪ੍ਰੀਤ ਦਿਓਰ ਨੂੰ ਲਾਤਾ STF ਚੀਫ। ਹੁਣ ਜਦੋਂ ਬਹੁਤ ਜ਼ਿਆਦਾ ਪ੍ਰੋਬਲਮ ਕ੍ਰੀਏਟ ਹੋ ਗਈ, ਰੋਜ਼ਾਨਾ ਅਸੀਂ ਮੀਡੀਆ ਦੇ ਵਿੱਚ ਦੇਖਦੇ ਹਾਂ ਕਿਤੋਂ 2, ਕਿਤੋਂ 3, ਕਿਤੇ 1, ਕੋਈ ਦਿਨ ਐਸਾ ਵਾਂਝਾ ਨਹੀਂ ਜਾਂਦਾ ਜਦੋਂ ਅਸੀਂ ਓਵਰ ਡਰੱਗ ਨਾਲ ਕਿਸੇ ਨੌਜਵਾਨ ਦੀ ਮੌਤ ਦੀ ਖਬਰ ਨਹੀਂ ਪੜਦੇ। ਇਹ ਬਹੁਤ ਸੀਰੀਅਸ ਮੁੱਦਾ ਹੈ। ਕਿਸੇ ਵੀ ਰਾਜਨੀਤਿਕ ਪਾਰਟੀ ਨੂੰ, ਕਿਸੇ ਵੀ ਸਰਕਾਰ ਨੂੰ ਇਹ 'ਤੇ ਰਾਜਨੀਤੀ ਕਰਨ ਦੀ ਥਾਂ 'ਤੇ ਪੰਜਾਬ ਦੇ ਯੂਥ ਨੂੰ ਬਚਾਉਣ ਲਈ ਉਸਾਰੂ ਕਦਮ ਚੁੱਕਣੇ ਚਾਹੀਦੇ ਹੈ। ਇਹਦੇ 'ਤੇ ਸੀਰੀਅਸ ਹੋ ਕੇ ਜੋ ਗੌਰਮੈਂਟ ਨੇ ਵਾਅਦਾ ਕੀਤਾ ਸੀ ਵੀ ਵੱਡੀਆਂ ਮੱਛੀਆਂ ਫੜਾਂਗੇ, ਉਹ ਅੱਜ ਤੱਕ ਇਹੋ ਜਿਹਾ ਬੋਲ ਪੁਗਾਏ ਦਿਸਦੇ ਨਹੀਂ। ਵੱਡੇ ਸਮਗਲਰ ਜਿਹੜੇ ਆ ਉਹ ਵਾਕਈ ਫੜੇ ਜਾਣੇ ਚਾਹੀਦੇ ਹੈ। ਦੁਨੀਆ ਦੇ ਵਿੱਚ ਬਹੁਤ ਸਾਰੇ ਐਸੇ ਮੁਲਕ ਨੇ ਸਾਨੂੰ ਮਿਲ ਜਾਣਗੇ ਜਿੱਥੇ ਡਰੱਗਸ ਨੂੰ ਖਤਮ ਕਰਨ ਲਈ ਉਹਨਾਂ ਨੇ ਵੱਡੇ ਵੱਡੇ ਸਮਗਲਰਾਂ ਨੂੰ ਜਿਹੜਾ ਚੀਨੀ ਸੁੱਟਿਆ ਫਾਂਸੀ ਦੀਆਂ ਸਜ਼ਾ ਤੱਕ ਪਹੁੰਚਾਉਣ ਲਈ ਇਫੈਕਟਿਵਲੀ ਕਾਰਜਕਾਰੀ ਰੋਲ ਜਿਹੜਾ ਉਹ ਪਲੇਅ ਕੀਤਾ। ਇਸ ਲਈ ਸਾਡੀ ਗੌਰਮੈਂਟ ਨੂੰ ਵੀ ਇਸ ਲਈ ਸੀਰੀਅਸ ਹੋਣਾ ਚਾਹੀਦਾ। ਤੁਹਾਨੂੰ ਕੀ ਕਿਤੇ ਲੱਗਦਾ, ਕਿਉਂਕਿ ਫਿਰੋਜ਼ਪੁਰ ਦੇ ਵਿੱਚ ਪਿੱਛੇ ਜਿਹੇ ਇੱਕ ਖਬਰ ਆਈ ਸੀਗੀ ਜਿੱਥੇ ਪੁਲਿਸ ਅਧਿਕਾਰੀਆਂ ਨੇ ਜਿਹੜੀ ਮੀਟਿੰਗ ਕੀਤੀ ਸੀਗੀ ਆਮ ਲੋਕਾਂ ਦੇ ਨਾਲ, ਅਤੇ ਉੱਥੇ ਇੱਕ ਸੀਨੀਅਰ ਅਧਿਕਾਰੀ ਨੇ ਕਿਹਾ ਸੀ ਕਿ ਇਹ ਬਿਨਾਂ ਮਿਲੋ ਭਗਤ ਤੋਂ ਕਦੇ ਕੰਮ ਨਹੀਂ ਹੋ ਸਕਦਾ। ਅਤੇ ਤੁਹਾਨੂੰ ਕੀ ਲੱਗਦਾ ਕਿਤੇ ਨਾ ਕਿਤੇ ਸਰਕਾਰੀ ਦਰਬਾਰੇ ਇਹਦੀਆਂ ਕੜੀਆਂ ਜੁੜਦੀਆਂ ਹੈ? ਦੇਖੋ, ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਪਿਛਲੇ ਕੁਛ ਮਹੀਨਿਆਂ ਦੇ ਵਿੱਚ ਸੀਨੀਅਰ ਪੁਲਿਸ ਅਫਸਰਾਂ ਨਾਲ, ਜਿਹਦੇ DGP ਵੀ ਸੀ, ਚੀਫ ਮਿਨਿਸਟਰ ਦਫ਼ਤਰ ਦੇ ਅਫਸਰ ਵੀ ਸੀਗੇ, ਉਹਨਾਂ ਮੀਟਿੰਗ ਦੇ ਵਿੱਚ ਓਪਨਲੀ ਇਹ ਗੱਲ ਕਹੀ ਵੀ ਜਿਹੜੇ ਵੀ ਪੁਲਿਸ ਆਫਿਸਰ ਸਮਗਲਰਸ ਦੇ ਨਾਲ ਇਨਵੋਲਵ ਹੋਣਗੇ ਉਹਨਾਂ ਨਾਲ ਮਿਲੀ ਭੁਗਤ ਹੋਊਗੀ, ਉਹਨਾਂ ਦੇ ਖਿਲਾਫ਼ ਸਖ਼ਤ ਐਕਸ਼ਨ ਹੋਊ। ਕੁਛ ਜ਼ਿਲ੍ਹਿਆਂ ਦੇ ਵਿੱਚ ਐਕਸ਼ਨ ਹੋਇਆ ਵੀ, ਪਟਿਆਲੇ 'ਚ ਹੋਇਆ, ਜਲੰਧਰ 'ਚ ਹੋਇਆ, ਪਰ ਜਿਹੜੇ ਹੈ ਵੱਡੇ ਅਫਸਰਾਂ ਦੇ ਖਿਲਾਫ਼ ਕੋਈ ਐਕਸ਼ਨ ਨਹੀਂ ਦਿਸਦਾ। SSP ਨੇ ਓਪਨਲੀ ਕਿਹਾ ਵੀ ਸਾਡੇ ਬੰਦੇ ਇਹਦੇ ਵਿੱਚ ਇਨਵੋਲਵ ਨੇ, ਜਿਹੜੇ ਇਨਵੋਲਵ ਨੇ ਉਹਨਾਂ ਨੂੰ ਬਖਸ਼ਾਂਗੇ ਨਹੀਂ। ਪਰ ਜਦੋਂ ਚੀਫ ਮਿਨਿਸਟਰ ਤੱਕ ਇਹ ਗੱਲ ਮੰਨਦੇ ਨੇ, ਇੰਦਰਜੀਤ ਸਿੰਘ ਫੜਿਆ ਗਿਆ, ਉਸ ਤੋਂ ਗੱਲ ਅੱਗੇ ਕਿਉਂ ਨਹੀਂ ਤੁਰੀ, ਸਵਾਲ ਇਹ ਖੜਾ ਹੁੰਦਾ ਹੈਗਾ। ਜੇ ਚੀਫ ਮਿਨਿਸਟਰ ਸਾਹਿਬ ਨੂੰ ਇੰਨੀ ਗੱਲ ਦਾ ਪਤਾ ਹੈ, ਜੇ ਉਹ ਗੱਲ ਕਹਿੰਦੇ ਨੇ ਤਾਂ ਉਹਨਾਂ ਨੂੰ ਰੋਕਦਾ ਕੌਣ ਹੈ? ਉਹ ਲਿਸਟ ਬਣਾਉਣ, ਸਾਰਿਆਂ ਨੂੰ ਸਸਪੈਂਡ ਕਰਨ, ਸਾਰਿਆਂ ਨੂੰ ਡਿਸਮਿਸ ਕਰਨ, ਉਹਨਾਂ ਨੂੰ ਜਬਰੀ ਰਿਟਾਇਰ ਕਰਨ, ਜੋ ਐਕਸ਼ਨ ਲੈਣਾ ਲੈਣ, ਉਹਨਾਂ ਨੂੰ ਰੋਕਦਾ ਕੌਣ ਹੈ? ਉਹਨਾਂ ਦਾ ਇੰਟੈਲੀਜੈਂਸ ਦਾ ਨੈਟਵਰਕ ਹੈ, ਉਹਨਾਂ ਕੋਲ ਪੁਲਿਸ ਦਾ ਨੈਟਵਰਕ ਹੈ,
ਸਾਰਾ ਪੈਰਾਫਰਨੇਲੀਆ ਉਹਨਾਂ ਕੋਲ ਹੈ, ਉਹ ਰਿਪੋਰਟ ਲੈਣ, ਰਿਪੋਰਟ ਲੈ ਕੇ ਐਕਸ਼ਨ ਕਰਨ। ਕਿਤੇ ਨਾ ਕਿਤੇ ਇਹ ਲੱਗਦਾ ਹੈ ਕਿ ਇਹਨਾਂ ਮੁੱਦਿਆਂ ਦੇ ਉੱਤੇ ਰਾਜਨੀਤੀ ਹੋ ਰਹੀ ਹੈ, ਰਾਜਨੀਤੀ ਤੋਂ ਵੱਧ ਕੇ ਸ਼ਾਇਦ ਅਜੇ ਤੱਕ ਕੁਝ ਨਹੀਂ ਹੋ ਰਿਹਾ। ਅਗਲੀ ਖਬਰ ਜਿਹੜੀ ਹੈ ਬਰਗਾੜੀ ਕਾਂਡ ਦੇ ਉੱਤੇ ਹੈ। ਬਰਗਾੜੀ ਕਾਂਡ ਮੋਰਚੇ ਦੇ ਉੱਤੇ ਜਿਹੜੇ ਸਰਗਰਮ ਜਿਹੜੇ ਅਧਿਕਾਰੀ ਸੀ, ਸਰਗਰਮ ਐਕਟਿਵਿਸਟ ਸੀਗੇ ਪ੍ਰਿਤਪਾਲ ਸਿੰਘ, ਉਹਨਾਂ ਦੇ ਉੱਤੇ ਕੱਲ੍ਹ ਅਗਿਆਤ ਲੋਕਾਂ ਨੇ ਹਮਲਾ ਕੀਤਾ ਜਿਹਦੇ ਵਿੱਚ ਉਹ ਬਾਲ ਬਾਲ ਬਚੇ ਆ। ਇਸ ਹਮਲੇ ਨੂੰ ਤੁਸੀਂ ਕਿਵੇਂ ਦੇਖਦੇ ਹੋ ਔਰ ਬਰਗਾੜੀ ਕਾਂਡ ਦੀਆਂ ਤਾਰਾਂ ਇਹਦੇ ਨਾਲ ਕਿਵੇਂ ਜੁੜੀਆਂ ਨੇ? ਇਹ ਜਿਹੜਾ ਬਰਗਾੜੀ ਕਾਂਡ ਸੀ, ਗੁਰੂ ਗ੍ਰੰਥ ਸਾਹਿਬ ਦੀ ਉੱਥੇ ਬੇਅਦਬੀ ਹੋਈ ਸੀ ਸਾਲ 2015 ਦੇ ਵਿੱਚ, ਬੜਾ ਸੰਵੇਦਨਸ਼ੀਲ ਇਸ਼ੂ ਹੈ, ਧਾਰਮਿਕ ਇਸ਼ੂ ਹੈ, ਲੋਕਾਂ ਦੇ ਜਜ਼ਬਾਤ ਇਸ ਮੁੱਦੇ ਨਾਲ ਜੁੜੇ ਹੋਏ ਨੇ। ਜਿੰਨਾ ਜਿੰਨਾ ਇਹਨੂੰ ਅਸੀਂ ਸੈਂਸੇਸ਼ਨਲਾਈਜ਼ ਕਰਾਂਗੇ, ਜਿੰਨਾ ਗੌਰਮੈਂਟਾਂ ਸਾਡੀਆਂ ਰਾਜਨੀਤੀ ਖੇਡਣਗੀਆਂ, ਉਨਾ ਹੀ ਲੋਕਾਂ ਦੇ ਜਜ਼ਬਾਤ ਭੜਕਣਗੇ। ਇਹੋ ਜਿਹੀਆਂ ਘਟਨਾਵਾਂ ਉਸੇ ਘਟਨਾਕ੍ਰਮ ਦਾ ਹਿੱਸਾ ਹੁੰਦੀਆਂ ਨੇਗੀਆਂ। ਗੌਰਮੈਂਟ ਦੀ ਸੀਰੀਅਸਨੈਸ ਜਿਹੜੀ ਹੈ ਇਸ ਵੇਲੇ ਕੋਈ ਬਹੁਤੀ ਜ਼ਿਆਦਾ ਦਿਖਾਈ ਨਹੀਂ ਦਿੰਦੀ। ਕਾਂਗਰਸ ਗੌਰਮੈਂਟ ਪਾਵਰ 'ਚ ਆਈ, ਇਹਨਾਂ ਨੇ ਆਉਂਦੇ ਹੀ ਇਨਕੁਆਇਰੀ ਕਮਿਸ਼ਨ ਬਣਾਇਆ ਜਸਟਿਸ ਰਣਜੀਤ ਸਿੰਘ ਦਾ। ਜਸਟਿਸ ਰਣਜੀਤ ਸਿੰਘ ਦੀ ਕਮਿਸ਼ਨ ਦੀ ਰਿਪੋਰਟ ਵਿਧਾਨ ਸਭਾ 'ਚ ਡਿਸਕਸ ਕੀਤੀ ਗਈ। ਵਿਧਾਨ ਸਭਾ 'ਚ ਡਿਸਕਸ ਕਰਨ ਤੋਂ ਬਾਅਦ ਉਹਦੇ 'ਤੇ ਐਕਸ਼ਨ ਕਰਨ ਲਈ ਇਹਨਾਂ ਨੇ SIT ਦਾ ਗਠਨ ਕੀਤਾ। SIT ਦਾ ਜੋ ਰਾਜਨੀਤੀਕਰਨ ਹੋਇਆ, ਜੋ ਅਕਾਲੀ ਦਲ ਦੇ ਆਗੂਆਂ ਵੱਲੋਂ SIT ਦੇ ਮੈਂਬਰਾਂ 'ਤੇ, ਇੱਕ IG 'ਤੇ ਜੋ ਜਿਸ ਤਰ੍ਹਾਂ ਦੇ ਐਲੀਗੇਸ਼ਨ ਲਾਏ ਗਏ, ਉਹ ਆਪਣੇ ਹਿਸਾਬ ਦੇ ਸਾਹਮਣੇ ਹੈ। ਫਿਰ ਸਭ ਤੋਂ ਵੱਡੀ ਟ੍ਰੈਜਡੀ ਇਹ ਹੈ ਵੀ ਹੁਣ CBI ਨੇ ਇਸ ਕੇਸ ਦੇ ਵਿੱਚ ਕਲੋਜ਼ਰ ਰਿਪੋਰਟ ਦਿੱਤੀ। CBI ਜਿਹੜੀ ਹੈ ਉਹ ਮੁਲਕ ਦੀ ਸਭ ਤੋਂ ਵੱਡੀ ਜਿਹੜੀ ਹੈ ਤਫਤੀਸ਼ੀ ਏਜੰਸੀ ਹੈ, ਜਾਂਚ ਏਜੰਸੀ ਹੈ। ਅਸੀਂ ਸਭ ਤੋਂ ਵੱਧ ਜਿਹੜਾ ਹੈ ਕੋਈ ਵੀ ਇਸ਼ੂ ਹੁੰਦਾ ਅਸੀਂ ਕਹਿੰਦੇ ਵੀ ਇਹਦੀ ਜਾਂਚ CBI ਤੋਂ ਕਰੀ ਜਾਵੇ। ਇਹ ਐਡੀ ਵੱਡੀ ਘਟਨਾ ਹੋਈ ਜਿਹਨੇ ਪੰਜਾਬ ਨੂੰ ਹਿਲਾ ਕੇ ਰੱਖਤਾ, ਪੰਜਾਬ ਦੀ ਰਾਜਨੀਤੀ ਹਿਲਾ ਕੇ ਰੱਖਤੀ, ਪੰਜਾਬ ਦੇ ਅਮਨ ਸ਼ਾਂਤੀ ਨੂੰ ਭੰਗ ਕੀਤਾ। ਉਸ ਇਸ਼ੂ 'ਤੇ CBI ਵਰਗੀ ਏਜੰਸੀ ਕਹਿੰਦੇ ਵੀ ਸਾਨੂੰ ਪਤਾ ਹੀ ਨਹੀਂ, ਕੁਛ ਹੱਥ ਹੀ ਨਹੀਂ ਲੱਗਿਆ। ਇਹ ਕਿੱਡੀ ਵੱਡੀ ਟ੍ਰੈਜਡੀ ਹੈ, ਇਹ ਕਿੱਡੀ ਵੱਡੀ ਤ੍ਰਾਸਦੀ ਹੈ, ਕਿੱਡਾ ਵੱਡਾ ਕਿ ਜੇ CBI ਵਰਗੀ ਏਜੰਸੀ ਦੇ ਪੱਲੇ ਕੁਛ ਨਹੀਂ ਪਿਆ ਤਾਂ ਕੀ ਹੋਇਆ? ਹੁਣ ਪਿਛਲੇ ਦਿਨਾਂ ਦੇ ਵਿੱਚ ਨਾਭੇ ਜੇਲ੍ਹ ਦੇ ਵਿੱਚ ਵੀ ਜਿਹੜਾ ਇੰਸੀਡੈਂਟ ਹੋਇਆ, ਮਹਿੰਦਰਪਾਲ ਬਿੱਟੂ ਦਾ ਮਰਡਰ ਹੋਇਆ, ਉਹ ਵੀ ਇਸੇ ਘਟਨਾਕ੍ਰਮ ਦਾ ਹਿੱਸਾ ਸੀ। ਇਹੀ ਕਹਿੰਦੇ ਵੀ ਜਦੋਂ ਜਿੰਨੀਆਂ ਰਾਜਨੀਤਿਕ ਪਾਰਟੀਆਂ ਇਸ ਇਸ਼ੂ 'ਤੇ ਰਾਜਨੀਤੀ ਖੇਡਣਗੀਆਂ, ਜਿੰਨਾ ਕੁਛ ਲਮਕਾਉਣਗੀਆਂ, ਇਹ ਜ਼ਿਆਦਾ ਕੋਈ ਅੱਛੇ ਸਿੱਟੇ ਨਹੀਂ ਹੋਣਗੇ, ਇਹਦੇ ਜ਼ਿਆਦਾ ਮਾੜੇ ਸਿੱਟੇ ਨਿਕਲਣਗੇ। ਇਸ ਲਈ ਗੌਰਮੈਂਟ ਨੂੰ ਚਾਹੀਦਾ ਇਹ 'ਤੇ ਜੋ ਐਕਸ਼ਨ ਲੈਣਾ ਹੈ, ਜਿਹਦੇ ਖਿਲਾਫ ਲੈਣਾ ਹੈ, ਜੋ ਵੀ ਦੋਸ਼ੀ ਨੇ ਸਹੀ ਮਾਨਿਆਂ ਦੇ ਵਿੱਚ ਤਫਤੀਸ਼ ਕਰਕੇ ਉਹਨਾਂ ਦੇ ਖਿਲਾਫ ਐਕਸ਼ਨ ਲੈਣਾ ਚਾਹੀਦਾ। ਪੰਜਾਬ ਰੋਡਵੇਜ਼ ਜਿਹੜੀ ਹੈ ਕੰਡਮ ਬੱਸਾਂ ਦਾ ਡੇਰਾ ਬਣਦੀ ਜਾ ਰਹੀ ਹੈ, ਲਗਾਤਾਰ ਪੰਜਾਬ ਰੋਡਵੇਜ਼ ਘਾਟੇ 'ਚ ਵੀ ਜਾ ਰਹੀ ਹੈ ਔਰ ਕਿਹਾ ਜਾ ਰਿਹਾ ਕਿ ਹੁਣ ਪੰਜਾਬ ਰੋਡਵੇਜ਼ ਜਿਹੜੀਆਂ 229 ਪਨ ਬੱਸ ਜਿਹੜੀਆਂ ਕੰਡਮ ਬੱਸਾਂ ਨੇ ਉਹਨਾਂ ਨੂੰ ਸ਼ਾਮਲ ਕੀਤਾ ਜਾਊਗਾ। ਇਸ ਖਬਰ ਨੂੰ ਤੁਸੀਂ ਕਿੱਦਾਂ ਦੇਖਦੇ ਹੋ? ਪੰਜਾਬ ਰੋਡਵੇਜ਼ ਬਿਨਾਂ ਸ਼ੱਕ 250 ਕਰੋੜ ਰੁਪਏ ਦੇ ਇਸ ਵੇਲੇ ਘਾਟੇ 'ਚ ਹੈ। ਇਹਨਾਂ ਨੇ ਪਨ ਬੱਸ ਬਣਾਈ ਸੀ, ਪਨ ਬੱਸ ਦੇ ਵਿੱਚ ਜਿੰਨੀਆਂ ਨਵੀਆਂ ਬੱਸਾਂ ਖਰੀਦਦੇ ਆ ਉਹ ਪਨ ਬੱਸ 'ਚ ਖਰੀਦਦੇ ਆ। ਪਨ ਬੱਸ ਦੀਆਂ ਜਿੰਨੀਆਂ ਬੱਸਾਂ ਕੰਡਮ ਹੋ ਜਾਂਦੀਆਂ ਨੇ ਇਹਨੂੰ ਪੰਜਾਬ ਰੋਡਵੇਜ਼ ਵਿੱਚ ਟ੍ਰਾਂਸਫਰ ਕਰ ਦਿੰਦੇ ਆ। ਪੰਜਾਬ ਦੇ ਜੋਨੇ ਜਿਹੜੇ ਜਨਤਕ ਖੇਤਰ ਦੇ ਅਦਾਰੇ ਨੇ ਟਰਾਂਸਪੋਰਟ ਦੇ, ਸਾਡੇ ਦੋ ਵੱਡੇ ਨੇਗੇ, ਪੰਜਾਬ ਰੋਡਵੇਜ਼ ਅਤੇ ਪੈਪਸੂ ਰੋਡ ਟਰਾਂਸਪੋਰਟ ਕਾਰਪੋਰੇਸ਼ਨ PRTC। ਇਹ ਦੋਨੇ ਹੀ ਅਦਾਰੇ ਘਾਟੇ 'ਚ ਨੇ। ਸਭ ਤੋਂ ਵੱਡੀ ਸੋਚਣ ਵਾਲੀ ਗੱਲ ਇਹ ਹੈ ਵੀ ਪੰਜਾਬ ਦੇ ਵਿੱਚ ਪ੍ਰਾਈਵੇਟ ਟਰਾਂਸਪੋਰਟ ਵੱਧਦੀ ਫੁੱਲਦੀ ਹੈ, ਉਹ ਮੁਨਾਫਾ ਕਮਾ ਰਹੀ ਹੈ, ਉਹ ਗੈਰ ਕਾਨੂੰਨੀ ਪਰਮਿਟ 'ਤੇ ਆਪਦੀਆਂ ਬੱਸਾਂ ਚਲਾਉਂਦੇ ਨੇ, ਉਹ ਹਰ ਤਰ੍ਹਾਂ ਦਾ ਧੱਕਾ ਕਰਦੇ ਨੇ, ਉਹਨਾਂ ਨੂੰ ਪਰਮਿਟ ਐਕਸਟੈਂਡ ਕਰਾਉਣ ਲਈ ਕਾਨੂੰਨਾਂ ਦੇ ਵਿੱਚ ਬੇਲੋੜੀਆਂ ਜਿਹੜੀਆਂ ਨੇਗੀਆਂ ਐਕਸਟੈਂਸ਼ਨ 'ਚ ਦਿੱਤੀਆਂ ਜਾਂਦੀਆਂ ਨੇਗੀਆਂ। ਇਹਨਾਂ ਨੂੰ ਰੋਕਣ ਲਈ ਗੌਰਮੈਂਟ ਕੀ ਕਰਦੀ ਹੈ ਉਹ ਕੁਛ ਨਹੀਂ ਦਿਸਦਾ। ਇਸ ਗੌਰਮੈਂਟ ਨੇ ਵਾਅਦਾ ਕੀਤਾ ਸੀ ਵੀ ਅਸੀਂ ਟਰਾਂਸਪੋਰਟ ਮਾਫੀਏ ਨੂੰ ਨੱਥ ਪਾਵਾਂਗੇ, ਹਜੇ ਤੱਕ ਪ੍ਰੈਕਟੀਕਲੀ ਉਸ ਤਰ੍ਹਾਂ ਦਾ ਨਹੀਂ ਦਿਸਦਾ। ਗੌਰਮੈਂਟ ਨੇ ਇੱਕ ਪੋਲਿਸੀ ਵੀ ਬਣਾਈ ਸੀ, ਟਰਾਂਸਪੋਰਟ ਪੋਲਿਸੀ ਬਣਾਈ ਸੀ, ਉਹ ਅਜੇ ਲਾਗੂ ਨਹੀਂ ਹੋਈ। ਉਹ ਮਸਲਾ ਮੇਰਾ ਖਿਆਲ ਹਾਈ ਕੋਰਟ ਵੀ ਗਿਆ ਸੀ, ਪਰ ਅਜੇ ਪ੍ਰੈਕਟੀਕਲੀ ਜਿੰਨਾ ਚਿਰ ਟਰਾਂਸਪੋਰਟ ਮਾਫੀਆ ਨੂੰ ਨੱਥ ਨਹੀਂ ਪੈਂਦੀ, ਉਹਨਾਂ ਦੇ ਵਿੱਚ ਜਨਤਕ ਖੇਤਰ ਦੇ ਜਿਹੜੇ ਅਦਾਰੇ ਨੇ ਨਾ ਇਹ ਪ੍ਰੋਫਿਟ 'ਚ ਆ ਸਕਣ, ਇਹਨਾਂ ਨੇ ਘਾਟੇ 'ਚ ਹੀ ਰਹਿਣਾ, ਕਿਉਂਕਿ ਗੌਰਮੈਂਟ ਦਾ ਇਹਨਾਂ ਅਦਾਰਿਆਂ ਨੂੰ ਪ੍ਰੋਫਿਟ 'ਚ ਲਿਜਾਣ ਵੱਲ ਕੋਈ ਧਿਆਨ ਹੀ ਨਹੀਂ ਹੈਗਾ। ਵਾਕਈ ਦਵਿੰਦਰਪਾਲ ਜੀ, ਖਬਰਾਂ ਹੋਰ ਵੀ ਬਹੁਤ ਨੇ ਪਰ ਸਮਾਂ ਜਿਹੜਾ ਹੈ ਉਹ ਇਜਾਜ਼ਤ ਨਹੀਂ ਦਿੰਦਾ, ਇਸ ਕਰਕੇ ਸਾਨੂੰ ਇਹ ਪ੍ਰੋਗਰਾਮ ਇੱਥੇ ਹੀ ਖਤਮ ਕਰਨਾ ਪੈਣਾ ਔਰ ਤੁਸੀਂ ਪ੍ਰੋਗਰਾਮ ਦੇ ਵਿੱਚ ਆਏ, ਸਾਡੇ ਨਾਲ ਗੱਲਬਾਤ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ।